ਫੇਰ ਐਸ ਕੁੜੀ ਦੇ ਕੋਲ ਨਵੀਂ ਤੋਂ ਨਵੀਂ ਕੁੜੀ ਨਹੀਂ ਤੁਸੀਂ ਕੀ ਚਾਹੁੰਦੀਆਂ ਜੇ ਮੇਰੇ ਤੇ ਚੱਪ ਹਾਈ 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 ਨਹੀਂ ਖਬਰਦਾਰ ਨਹੀਂ ਮੇਰੀ ਮਮਤਾ ਨੂੰ ਛੇੜਿਆ ਤੇ ਇਹ ਜ਼ਿਆਤੀ ਮੈਡਮ ਇਹ ਜ਼ਿਆਤੀ ਨਹੀਂ ਇਹ ਜ਼ਿਆਤੀ ਵਿਚਾਰੀ ਦਾ ਸਾਰਾ ਧੜਾ ਉੱਚਾ ਨੀਵਾ ਕਰਤਾ ਤੁਸੀਂ ਵੇ ਤਮੀਜ਼ ਨਾਲ ਵੇ ਜਿੱਤੂ ਤੈਨੂੰ ਤਕਲੀਫ ਕੀ ਹੈ ਵੇ ਗੈਰ ਕੁੜੀਆਂ ਨੂੰ ਮਿਲਣਾ ਤੈਨੂੰ ਪਤਾ ਹੀ ਇਹ ਤੇ ਜਿੱਤੇ ਮੇਰੇ ਚ ਦੱਸ ਕਿਸ ਚੀਜ਼ ਦੀ ਕਮੀ ਹੈ ਕਿਸ ਚੀਜ਼ ਦੀ ਜਾਨੀ ਮਰ ਜਾਣੀ ਹੈ ਮੈਂ ਤੇ ਇੰਨੀ ਮਾਸੂਮ ਆ ਮਨ ਦੀ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੁੰਦਾ ਕਿ ਹੋਣਾ ਮਾਸੂਮ ਐਡੀ ਤੂੰ ਆਇਸ਼ਾ ਗੁਲੇ ਲਈ ਮੈਂ ਮਾਸੂਮ ਹਾਂ ਮੈਂ ਮਾਸੂਮ ਵਾਹ ਤੇ ਸਹੀ ਤੇਰੇ ਕੀ ਮਾਸੂਮ ਮੇਰੇ ਮੱਲੇ ਚ ਰਹਿੰਦੀ ਤੂੰ ਵੀ ਤਾਂ ਕੋਈ ਉਹਦੇ 7 ਬੱਚੇ ਨੇ ਤੇ ਹਈਏ ਵੀ ਰੋ ਰੋ ਕੇ ਕਹਿੰਦੀ ਮੈਨੂੰ ਸੱਚਾ ਪਿਆਰ ਨਹੀਂ ਮਿਲਿਆ ਕੀ ਬੱਚਿਆਂ ਵਾਲੇ ਨੂੰ ਕੀ ਸੱਚਾ ਨਹੀਂ ਗੱਲ ਸੁਣਨੀ ਮੇਰੀ ਤੇ ਚੁੱਪ ਕਰਨੀ ਨਹੀਂ ਤਮੀਜ਼ ਨਾਲ ਤੈਨੂੰ ਪਤਾ ਨਹੀਂ ਹੈਗਾ ਤੈਨੂੰ ਐਸੇ ਬੁਰੀ ਗੱਲ ਹੈ ਖੁਦਾ ਦੀ ਕਸਮ ਤੈਨੂੰ ਮੈਂ ਮਰੂਦ ਖਾਣ ਲਈ ਦਿੱਤੇ ਸੀ ਤੇ ਤੂੰ ਹਜੇ ਤੱਕ ਰੱਖੇ ਹੋਏ ਨੇ ਜ਼ਲੀਲੋ ਇਹੋ ਜਿਹੀਆਂ ਗੱਲਾਂ ਕਰ ਕਰਕੇ ਮੇਰਾ ਦਿਲ ਇਧਰ ਉਧਰ ਕਰਦੇ ਹੋ ਜੇ ਤੁਹਾਨੂੰ ਇਹਦੇ ਤਾਂ ਬਹੁਤਾ ਯਕੀਨ ਨਾ ਚਲੋ ਇਹਨੂੰ ਲੈ ਕੇ ਚਲੋ ਮੇਰੇ ਨਾਲ ਨਹਿਰ ਤੇ ਇਹਦੇ ਨਾਲ ਪਹਿਲੇ ਲੋਕੀ ਮੈਨੂੰ ਚੁੱਕ ਕੇ ਲੈ ਕੇ ਜਾਣਗੇ ਕੁਸਰਾ ਭਲਾ ਨਹਿਰ ਤੇ ਕਿਉਂ ਖਲੁੰਦਾ ਕਿਉਂ ਖਲੁੰਦਾ ਤਾਜ਼ਾ ਰਵੇ ਫਰੈਸ਼ ਕੁਸਰੇ ਦਾ ਆਪਣਾ ਮਜ਼ਾ ਹੁੰਦਾ ਚੱਲ ਨਹੀਂ ਕਰਕੇ ਵਾ ਐਸਾ ਕਰਕੇ ਵਾ ਓ ਬੱਲੇ ਓ ਨਿਦਾ ਚੌਧਰੀ ਤੂੰ ਹੀ ਕਰਦੇ ਯਾਰ ਚੱਲ ਓ ਕੁਸਰੇ ਮੇਰੀ ਰੂਹ ਖੱਟੀ ਨਾ ਕਰੀ ਐਡੀ ਕਿਹੜੀ ਗੱਲ ਓ ਕੁਸਰੇ ਨਾ ਕਰੀ ਤੈਨੂੰ ਆਪਣੇ ਫਨ ਦਾ ਵਾਸਤਾ ਹੈ ਤੇ ਕੁਸਰਾ ਕਹੀ ਜਾਂਦੇ ਆ ਜ਼ਲੀਲ ਮਰੇ ਕੁਸਰਾ ਹੀ ਐ ਹੁਣ ਇੱਥੇ ਨਫ਼ਰਤ ਕਰਨ ਦੇ ਆ ਪਿੱਛੇ ਮੈਨੂੰ ਸੱਚੀ ਮੁੱਚੀ ਕਹਿਣ ਦੇ ਭਾਣ ਜੱਫੀ ਪਾ ਲਵਾਂ ਇੱਕ ਬਹੁਤ ਮਜ਼ਾ ਆ ਰਿਹਾ ਪਿੱਛੇ ਤੋਂ ਬਾਈ ਨੂੰ ਨਰੇ ਇੱਥੇ ਆਉਂਦਾ ਪਤਾ ਨਹੀਂ ਕਿਹੜਾ ਬਾਈ ਜ਼ਲੀਲ ਇਹ ਇੱਧਰ ਵੇ ਨਾ ਯਾਰ ਨਾ ਅੱਲਾਹ ਯਕੀਨ ਕਰੋ ਥੋੜੀ ਯਾਰੀ ਤਾਜਾ ਥੜਾ ਮੇਰੇ ਕੋਲ ਹੁੰਦਾ ਅੱਲਾਹ ਦੀ ਕਸਮ ਮੈਂ ਬਰਫ਼ ਲਾ ਲੈਣੀ ਸੀ ਹਾਂ ਲਾਂਤੀ ਉਹ ਮੇਰੇ ਯਾਰੀ ਐਡੇ ਨਖਰੇ ਕਰਨ ਦੇ ਮੈਂ ਡੈਸ਼ਬੋਰਡ ਵਹਾ ਦਿੱਤਾ ਕਮੀਨੇ ਨੂੰ ਉਹ ਬਾਜੀ ਕੁੜੀ ਯਾਰੀ ਤੇ ਮਜ਼ਾ ਆਇਆ ਹਾਂ ਤੁਹਾਡੇ ਯਾਰੀ ਇੰਜ ਹੀ ਲੱਗਾ ਤੰਦੂਰ ਤਾ ਕੇ ਤੇ ਉੱਤੇ ਕਿਸੇ ਨੇ ਘੜਾ ਮੂਹ ਦਾ ਮਾਰ ਦਿੱਤਾ ਆ ਇੰਜ ਗਰਮ ਮਰ ਜੇ ਬੰਦੇ ਇੰਜ ਫਸਦਾ ਹਾਂ ਉਹਨਾਂ ਹਲਕਾ ਹਲਕਾ ਇੰਜ ਕਰੀਦਾ ਐਂਜ ਤਾ ਕੇ ਕਿਸ ਤਰ੍ਹਾਂ ਓਏ ਕੱਕਨੀਆ ਕੱਕਨੀਆ ਪਹਿਲੇ ਤੂੰ ਕੀਤਾ ਸੀ ਨਾ ਸੱਚੀ ਮੁੱਚੀ ਇੱਕ ਬੰਦੇ ਦੇ ਵਿੱਚੋਂ ਹਾਹਾ ਨਿਕਲੇ ਕਹਿੰਦਾ ਹਾਏ ਤੇ ਇੱਧਰ ਦੇਖ ਹੁਣ ਮੈਂ ਵੇਖਾਂਗੀ ਉਹਦੀ ਹਾਏ ਨਿਕਲਦੀ ਹੈ ਕਿ ਨਹੀਂ ਚੱਲ ਹੁਣ ਕਰ ਹੁਣ ਮਰ ਗਈ ਹੈ ਮਰ ਜਾਣਿਆ ਮਰ ਜਾਣਿਆ ਜੀ ਕਿਸ ਤਰ੍ਹਾਂ ਕੀਤਾ ਹੋਰ ਇਹਨੇ ਦਿਮਾਗ ਨਹੀਂ ਰੱਖਦੇ ਹਾਂ ਕਿਸ ਤਰ੍ਹਾਂ ਨਰਮ ਰੱਖੀ ਦੇ ਹਾਂ ਨਰਮ ਕਿਸ ਤਰ੍ਹਾਂ ਹਾਂ ਜੀ ਨਹੀਂ ਹਾਂ ਗੱਗਨਾ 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 ਤੇ ਗੱਗਨੂ ਭਾਈ ਤੁਸੀਂ ਵੀਡੀਓ ਹੀ ਬਣਾਈ ਜਾਂਦੇ ਹੋ ਆਖਰਤ ਬਣਾਓ ਜਾਨੂੰ ਛੱਡੋ ਇਹਨਾਂ ਨੂੰ ਮੇਰੀ ਬਣਾਓ ਇਹਦੀ ਬਣਾਓ ਬਾਣੀ ਤੇ ਤੌਬਾ ਕਰੋ ਕਾਲੇ ਤੇਰੇ ਪਿੱਛੇ ਪਏ ਨੇ ਕਿਉਂ ਪਏ ਨੇ ਕਿਉਂਕਿ ਕਾਲੇ ਚੰਗੇ ਹੁੰਦੇ ਨੇ ਤੇ ਫਿਰ ਠੰਡੇ ਹੁੰਦੇ ਠੰਡੇ ਇਹ ਕੀ ਏ ਮੇਰਾ ਜਿੱਤੂ ਤੇਰੇ ਕੋਲ ਆ ਜਾਏ ਕੱਪੜੇ ਝਾੜ ਕੇ ਪਾ ਲੈ ਕੱਪੜੇ ਝਾੜ ਕੇ ਪਾ ਲੈ ਤੈਨੂੰ ਕਿਹੜਾ ਵਿੱਚ ਤੈਨੂੰ ਪਤਾ ਨਹੀਂ ਕਿਹੜੀ ਸਹਿ ਅੰਦਰੋਂ ਤੰਗ ਕਰਨ ਰਹੀ ਏ ਨੀ ਇੱਧਰ ਦੇਖੇ ਨਾ ਮੇਰੀ ਬਿਊਟੀ ਹੋਰ ਕੁਛ ਨਹੀਂ ਵਫਾ ਨਹੀਂ ਮਿਲ ਸਕਦੀ ਇਹਨਾਂ ਕੋਲੋਂ ਵਫਾ ਸਾਡੇ ਕੋਲੋਂ ਜ਼ਲੀਲੋ ਮਰਸਡੀਜ਼ ਦੇ ਪਿੱਛੇ ਜਾਂਦੇ ਹੋ ਕਦੀ ਟਰਾਲੀਆਂ ਦੇ ਮਗਰ ਵੀ ਝੂਟੇ ਝੂਟੇ ਲਿਆ ਕਰੋ ਵਾਕਈ ਸਹੀ ਕਹਿ ਰਿਹਾ ਕਿ ਤੈਨੂੰ ਵਾਕਈ ਪਿਆਰ ਕਰਨਾ ਨਹੀਂ ਆਉਂਦਾ ਹਾਂ ਪਿਆਰ ਮਨ ਕਰਨਾ ਆਉਂਦਾ ਮਰ ਜਾਣਿਓ ਮਗਰ ਪਿਆਰ ਦਾ ਸਿਲਾ ਕਿਥੋਂ ਵੀ ਨਹੀਂ ਮਿਲਦਾ ਸਭ ਪਿਆਰ ਕਰਕੇ ਨਿਕਲ ਜਾਂਦੇ ਨੇ ਤੇ ਨਿਕਲ ਜਾਣਾ ਚਾਹੀਦਾ ਨਹੀਂ ਤੇ 20 ਮਿੰਟਾਂ ਬਾਅਦ ਛਾਪਾ ਵੀ ਪੈ ਜਾਂਦਾ ਇਹ
ਇਸੇ ਲਈ ਤੂੰ ਸੱਚੀ ਮੁੱਚੀ ਕਹਿ ਰਹੀ ਹੈ ਪਿਆਰ ਦਾ ਸਿਲਾ ਨਹੀਂ ਮਿਲਦਾ ਤੈਨੂੰ ਤੇ ਸਿਰਫ ਪਿਆਰ ਦਾ ਸਿਲਾ ਹੀ ਨਹੀਂ ਮਿਲਿਆ ਮੈਨੂੰ ਤੇ ਲਾਂਤੀ ਨੇ ਬਾਕੀ 60 ਰੁਪਈਏ ਵੀ ਨਹੀਂ ਦਿੱਤੇ ਮੈਂ ਕੀ ਕਰਾਂ ਐਸੇ ਲਈ ਇੱਕ ਕੰਮ ਕਰ ਸਕਣੀ ਹੈ ਕੀ ਵੱਡੇ ਗੋਸ਼ਤ 'ਚ ਛੋਟਾ ਗੋਸ਼ਤ ਪਾ ਕੇ ਪਕਾ ਲੈਣੀ ਹੈ ਮਰ ਜਾਣਾ ਮੈਂ ਕਦੀ ਵੱਡਾ ਗੋਸ਼ ਖਾਦਾ ਨਹੀਂ ਨਾ ਮੁਰਗੀ ਖਾਦੀ ਹੈ ਮੈਂ ਦੇਸੀ ਚੀਜ਼ਾਂ ਖਾਂਦੀ ਹਾਂ ਦੇਸੀ ਹਾਂ ਦੇਸੀ ਨਾ ਕਹਿ ਵੀ ਲੋਕੀ ਵੱਡਾ ਗੋਸ਼ਤ ਨਾ ਖਾਦਾ ਹੋਵੇ ਐ ਤੇ ਨਾ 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 ਹਾਂ ਬਚਪਨ ਤੇ ਇਨਕਾਰ ਹੀ ਕਿਤੇ ਵਾ ਗੋਸ਼ਤ ਆਇਆ ਸੀ ਅੰਮੀ ਨੇ ਹਾਂਡੀ ਬਾਹਰ ਸੁੱਟ ਕੇ ਮਾਰੀ ਅੱਛਾ ਤੁਹਾਡੀ ਨਜ਼ਰ ਇੱਕ ਸ਼ੇਰ ਪਿਆ ਸਾਡਾ ਗੁਜ਼ਾਰਾ ਹੀ ਵੱਡੇ ਤੋਂ ਬਗੈਰ ਹੁੰਦਾ ਹੀ ਨਹੀਂ ਇੱਕ ਸਵਾਲ ਕਰਨਾ ਚਾਹਾਂ ਲਾਸਟ ਤੱਕ ਯਾਰ ਤੁਸੀਂ ਬੰਦੀ ਸਵਾਲ ਅਗਰ ਤੁਸੀਂ ਕਰੀ ਜਾ ਤੋ ਭਾਈ ਉੱਥੇ ਪਰਾਂ ਨਹੀਂ ਜਾ ਸਕਦੇ ਕੀ ਆ ਭਾਈ ਮੈਨੂੰ ਇੰਜ ਹੀ ਲੱਗਣ ਡਿਆ ਮੇਰੇ ਲਾਗੇ ਕੋਈ ਮੱਝ ਦੀ ਜੇਰ ਸੁੱਟ ਗਿਆ ਉਹਦਾ ਪਰਾਂ ਜਾ ਤੂੰ ਆਪਣਾ ਇਲਾਜ ਕਰਾ ਤੈਨੂੰ ਕੁਛ ਨਾ ਕੁਛ ਲੱਗਦਾ ਹੈ ਐਕਸਕਿਊਜ਼ ਮੀ ਮੈਡਮ ਹਾਂ ਜੀ ਹਾਂ ਜੀ ਹਾਂ ਜੀ ਅਗਰ ਆਪ ਕੀ ਮੇਰੀ ਫਰਜ਼ ਕਰੇ ਸ਼ਾਦੀ ਹੋ ਜਾਏ ਜੀ ਜੀ ਅੱਲਾ ਕਰੇ ਕੋਈ ਟਾਈਮ ਕਬੂਲੀਏ ਤਾਂ ਵੀ ਹੁੰਦਾ ਯੈਸ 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 ਅਗਰ ਆਪ ਕੀ ਮੇਰੀ ਸ਼ਾਦੀ ਹੋ ਜਾਏ ਜੀ ਤਾਂ ਸ਼ਾਦੀ ਦਾ ਫਾਇਦਾ 100% ਆਪ ਕੋ ਹੋਗਾ ਮੈਨੂੰ ਜ਼ਰਾ ਵੀ ਨਹੀਂ ਮੇਰਾ ਤੋ ਮੈਨੂੰ ਪੂਰਾ ਜੀ ਸ਼ਾਦੀ ਦਾ ਫਾਇਦਾ ਹੋਤਾ ਹੀ ਮਰਦ ਕੋ ਕਿਉਂਕਿ ਉਹ ਤੰਗ ਬਹੁਤ ਕਰਤਾ ਹੈ ਅਗਰ ਆਪ ਕੋ ਹੋਤਾ ਹੋ ਤਾਂ ਫਿਰ ਮੰਨ ਜਾਓਗੀ ਹਾਂ ਜੇ ਜੱਜ ਬੈਠੇ ਆ ਵੀ ਫੈਸਲਾ ਕਰ ਦੇਣਗੇ ਓਕੇ ਓਕੇ ਫਰਜ਼ ਕਰੇ ਕਿ ਆਪ ਕੇ ਕਾਨ ਮੇ ਖੁਜਲੀ ਹੋਈ ਓਕੇ ਬਿਲ ਸਿੰਪਲ ਕੇ ਖੁਰਕ ਹੋਈ ਕਾਨ ਕੇ ਅੰਦਰ ਖੁਰਕ ਹੋਈ ਆ ਖੁਜਲੀ ਖੁਜਲੀ ਹੋਈ ਓ ਯੈਸ ਜਸਟ ਖੁਰਕ ਇਜ਼ ਦਾ ਨੋਜ਼ ਸਿਸਟਮ ਮੱਠੀ ਹੁੰਦੀ ਓਕੇ ਓਕੇ ਬਾਦੋਂ ਆਪਕੇ ਆਪਕੇ ਕਾਨ ਮੇ ਖੁਜਲੀ ਹੋਈ ਇਹ ਦੇਖੋ ਨਾ ਆਪਨੇ ਉਂਗਲ ਫੇਰੀ ਸਕੂਨ ਕਿਸ ਕੋ ਮਿਲਾ ਕਾਨ ਕੋ ਕਿ ਉਂਗਲ ਕੋ ਕਾਨ ਕੋ ਖੁਦ ਹੀ ਹਿਸਾਬ ਲਗਾ ਲੋ ਮੈਂ ਵੀ ਦੋਸਤਾਂ ਤੇਰੇ ਮੂੰਹ ਦੀ ਤਾਰੀਫ ਨਹੀਂ ਬਾਈ ਤੇਰੀ ਸੈਂਸ ਤੇ ਲਾਣਤ ਹੈ ਹਾਂ ਸਹੇਲੀ ਕੰਨ ਦੇ ਵਿੱਚ ਉਂਗਲੀ ਤੂੰ ਫੇਰੀ ਹੈ ਹਾਂ ਤੇ ਮਜ਼ਾ ਮੈਨੂੰ ਕਿਉਂ ਆਉਣ ਡਿਆ ਕਿਉਂਕਿ ਤੇਰੇ ਉਂਗਲੇ ਫਿਰਦੇ ਨੇ ਵੇ ਤੂੰ ਤੇ ਚੁੱਪ ਕਰਕੇ ਬਹਿ ਜਾ ਸਾਹ ਘੁੱਟ ਕੇ ਬੱਚਾ ਜੰਮਣ ਵਾਲੀ ਔਰਤ ਤੇ ਆ ਬੱਚਿਆ ਉਹ ਸਾਹ ਸਭ ਕਰ ਲੈ ਉਹ ਕਿਸੇ ਸੈਕਸੀ ਦੁੰਬੀ ਦੀ ਆ ਬੱਚਿਆ ਨਹੀਂ ਤੈਨੂੰ ਲੱਗੇ ਤੇ ਲੱਗੀ ਤੇ ਲੱਗੇ ਪਤਾ ਸਾਡੀ ਲੱਗੀ ਨੂੰ ਤੂੰ ਕੀ ਜਾਣੇ ਨਿਦਾ ਚੌਧਰੀ ਹਾਏ ਹਾਏ ਨਹੀਂ ਤੈਨੂੰ ਲੱਗੇ ਤੇ ਲੱਗੀ ਤੇ ਲੱਗੇ ਪਤਾ ਸਾਡੀ ਲੱਗੀ ਨੂੰ ਤੂੰ ਕੀ ਜਾਣੇ ਹੁੰਦਾ ਆਸ਼ਿਕ ਤੇ ਕਰਦਾ ਕਦਰ ਸਾਡੀ ਤੂੰ ਮਸ਼ੂਕ ਹੈ ਤੇਰੀ ਪਲਾ ਜਾਣ ਓਏ ਖੁਸਰਿਆ ਤੂੰ ਜੰਮੇ ਤੇ ਜੰਮੀ ਦਾ ਲੱਗੇ ਪਤਾ ਓਏ ਓਏ ਤੂੰ ਜੰਮੇ ਤੇ ਜੰਮੀ ਦਾ ਲੱਗੇ ਪਤਾ ਕਿਸੇ ਦੀ ਜੰਮੀ ਨੂੰ ਤੂੰ ਕੀ ਜਾਣੇ ਹੁੰਦਾ ਦਾਈ ਦਾ ਤੇ ਕਰਦਾ ਕਦਰ ਸਾਡੀ ਤੂੰ ਨਾਈ ਦਾ ਤੇਰੀ ਬਲਾ ਜਾਣੇ ਜਿਹੜੀਆਂ ਦੀ ਨਾ ਵੋਟਾਂ ਦੀ ਗੱਲਾਂ ਦੀ ਨਾ ਹੋਂਟਾਂ ਦੀ ਠਹਿਰ ਜਾ ਕੇ ਇੱਡੀ ਕਾਲੀ ਤੂੰ ਜਾਣਾ ਕਿ ਜਿਹੜੀਆਂ ਦੀ ਜ਼ਬਾ ਕਾ ਟਪਾਕਾ ਸਭ ਉਧਰ ਹੋ ਕੇ ਮੈਨੂੰ ਫਸਾਣਾ ਚਾਹਤੀ ਹੋ ਚੁੱਪ ਕਰ ਤੂੰ ਮੇਰਾ ਸਟੈਂਡਰ ਨਹੀਂ ਹੋ ਇਹ ਪਟਾਕਾ ਟਕਾਟਾ ਇਹਨੂੰ ਬਹੁਤਾ ਇਹਦੇ ਨਾਲ ਜ਼ਿਆਦਾ ਜਿਹੜੀਆਂ ਦੀ ਨਾ ਵੋਟਾਂ ਦੀ ਤੇ ਗੱਲਾਂ ਦੀ ਨਾ ਹੋਂਟਾਂ ਦੀ ਇੱਥੇ ਲੰਗੜੇ ਲੂਲੇ ਵੀ ਚੱਲ ਜਾਂਦੇ ਨੇ ਦੋਸਤੋ ਗੱਲ ਹੈ ਸਿਰਫ ਨੋਟਾਂ ਦੀ ਹਾਏ ਹਾਏ ਵੇ ਕਿੱਡੀ ਸੋਹਣੀ ਗੱਲ ਕੀਤੀ ਆ ਇਹ ਗੱਲ ਕਰਕੇ ਮੇਰੇ ਅੰਦਰ ਦਾ ਅਰਮਾਨ ਜਗਾ ਦਿੱਤਾ ਈ ਖਾਲੀ ਦਿਲ ਨਹੀਂ ਏ ਜਾਨ ਵੀ ਏ ਮੰਗਦਾ ਖਾਲੀ ਦਿਲ ਨਹੀਂ ਏ ਜਾਨ ਵੀ ਏ ਮੰਗਦਾ ਹਾਏ ਖੁਸਰਾ ਪਸ਼ੌਰ ਵਿੱਚੋਂ ਸਿੱਧਾ ਹੋ ਕੇ ਲੰਘਦਾ ਯਾਰ ਕੀ ਹੈ ਕੀ ਪ੍ਰੋਬਲਮ ਹੈ ਪਿਆਰ ਦੇ ਬਦਲੇ ਪਿਆਰ ਕਰੇ ਸਾ ਤੇ ਵਫਾ ਦੇ ਬਦਲੇ ਵਫਾ ਕਰੇ ਸਾ ਅੱਛਾ ਐ ਵੀ 2 ਮਿੰਟ ਲਈ ਅੰਦਰ ਆਓ ਗਰੀਬ ਬੰਦਾ ਦਵਾ ਕਰੇ ਸਾ ਤੂੰ ਨਾ ਵਾਹ ਜੀ ਵਾਹ ਸ਼ੇਰੋ ਸ਼ਾਰੀ ਹੋ ਰਹੀ ਮਾਮਾ ਜੀ ਮਸ਼ਹਿਰਾ ਹੋ ਰਿਹਾ ਮਸ਼ਹਿਰਾ ਚੱਲ ਝੂਠੀ ਇੰਨਾ ਮੋੜ ਨਾ ਪੈਰ ਮਿੱਧਿਆ ਨਾ ਕੋਈ ਗੱਲ ਨਾ ਕੋਈ ਬਾਤ ਮੈਂ ਕਿ ਸ਼ੇਰੋ ਸ਼ਾਰੀ ਹੋ ਰਹੀ ਹੈ ਜੀ ਮੇਰਾ ਸ਼ਾਇਰੀ ਦੇ ਨਾਲ ਤੇ ਕੋਈ ਤਲਕ ਨਹੀਂ ਅੱਛਾ ਇਹਦੀ ਵਾਲਦਾ ਦੇ ਨਾਲ ਮੇਰਾ ਤਲਕ ਹੈ ਹਾਂਜੀ ਇਹ ਮੇਰੇ ਮਾਮੂ ਨੇ ਤੈਨੂੰ ਮਾਮੂ ਹੀ ਦੱਸਿਆ ਕੰਮ ਮੇਰਾ 14 ਅਗਸਤ ਵਾਲਾ ਹੀ ਹੈ ਮੈਡਮ ਜੀ ਜਲਦੀ ਕਰ ਲਓ ਫਿਰ ਵੀ ਤੁਹਾਡੀ ਨਜ਼ਰ ਇੱਕ ਸ਼ੇਰ ਹੈ ਜੀ ਆਂਦਾ ਰੇਸ਼ਮੀ ਰੁਮਾਲ ਤੇ ਉੱਤੇ ਤੇਰਾ ਨਾਂ ਕੱਢਿਆ ਨਹੀਂ ਭੈੜੀਏ ਤੂੰ ਸਾਨੂੰ 150 ਵੀ ਨਹੀਂ ਛੱਡਿਆ ਅੰਦਰ ਆਓ ਤੁਹਾਨੂੰ ਮੁੰਡਾ ਤੁਹਾਨੂੰ ਮੈਂ ਸਕਾਈ ਟਿਪ ਟੌਪ ਤੇ ਲੈ ਕੇ ਜਾਣਾ ਆਸਮ ਸਾਹਿਬ ਕੋਲ ਕੋਲ ਅੱਛੀ ਜੀ ਵੀਡੀਓ ਤੁਹਾਡੇ ਕੋਲ ਬਣਵਾਣੀ ਜੇ ਅੱਛਾ ਹਾਂ ਜੀ ਆਓ ਮੇਰੇ ਨਾਲ ਆਓ ਇੱਧਰ ਆਓ ਮੁੰਡਾ ਤੁਹਾਨੂੰ ਵਿਖਾਈਏ ਚਲੋ ਜੀ ਜੀ ਜਿੰਨਾਂ ਤੁਹਾਡੀ ਸ਼ਾਦੀ ਹੋਣੀ ਮਾਮਾ ਇਹ ਮੇਰੀ ਕਿਹਦੇ ਨਾਲ ਹੋਣੀ ਜੇ ਤੇਰੀ ਚਾਚੇ ਨੇ ਕਰਾ ਲਾ ਆ ਭਾਈ ਤਫੈਲ ਬੁਲਾ ਰਿਹਾ ਤੁਹਾਨੂੰ ਸਾਡੇ ਵਾਸਤੇ ਉਹਦੀ ਰਾਤ ਦੀ ਮੱਝ ਬੋਲੀ ਜਾਂਦੀ ਹੈ ਕਹਿੰਦਾ ਆਪਣੇ ਮਾਮੇ ਨੂੰ ਸਿੱਕਲਾ ਮਜ਼ਾ ਮਜ਼ਾ ਆਉਂਦਾ ਹੈ ਕੀ ਮਜ਼ਾ ਆਉਂਦਾ ਐਸਾ ਬੇਵਕੂਫ ਹੈ ਸਗੇ ਮਾਂ ਪਿਓ ਦਾ ਛਾਪਾ ਪਵਾਤਾ ਕਹਿੰਦਾ ਮੈਨੂੰ ਵੇਖਣ ਨਹੀਂ ਦਿੰਦੇ ਆਪਣੇ ਟੇੜ ਦੇ ਜਲੇਬੀਆਂ ਲਾ ਕੇ ਕਹਿੰਦਾ ਵੇਖੋ ਮੇਰੀਆਂ ਆਂਦਰਾਂ ਬਾਹਰ ਆ ਗਈਆਂ ਹੋਰ ਹੋਰ ਸੁਣਾ ਐਡੀ ਤੇਜ਼ ਬਾਰਿਸ਼ ਹੋਣ ਦੀ ਤੇ ਸਾਰਾ ਛੱਤਰੀ ਲੈ ਕੇ ਬੂਟੇ ਨੂੰ ਪਾਣੀ ਲਾਉਣ ਡਿਆ ਇਹੋ ਜਿਹੇ ਬੱਚੇ ਨੂੰ ਬੰਦਾ ਪੁੱਛੇ ਨਾ ਵੱਡਾ ਹੋ ਕੇ ਕੀ ਬਣੇਗਾ ਅੱਗੋਂ ਢਿੱਲਾ ਜਿਹਾ ਮੂੰਹ ਕਰਕੇ ਮੈਂ ਚੌਰੀ ਦਾ ਸਾਲਾ ਬਣਾਂਗਾ
मेरी एक्टिंग कैसी लगी बहुत अच्छी लगी गल करो जी सलाम अलैकुम भाई साहब की है हेलो की है काटता पर मेरी इज्जत बहुत कर दे ओफा नेटवर्क दा मसला बन गया होना की हाल है भाई ने और सुना अल्लाह दा शुक्र है कबीता हां ठीक है वैसे अमानत है मनुस आदमी की होया भाई ने सच्ची मुच्ची गल है मेनू तेरे ते गुस्सा ही बहुत है होया की यकीन मनो जे हो जे ते नैन नक्श ने ना ए जदो जम्मिया 3 घंटे ओथो धुआं निकलदा रहया जी मल्लेदारा ने दी मां नु पुछया के बीबी बच्चा जम्मिया के टायरा नु अग लाई मैं देख अस्सलाम वालेकुम जी चार मुंडे छेड़ते पे सन माड़ी गल भरा को कहना माड़ी गल कुछ भी नहीं गड्डी पाया लैके निकल गए अच्छा भरा को कहना अच्छा कमरे च लै गए चीकां दी आवाज़ां ओदा भरा को चुप अपने मां बाप दे कमरे च झाती मार के कहिंदा है मंगल नूं वी कुश्तियां लगदियां दसो मैं कि तू 2 महीने ना जमदा तेरी चर्च बन के निकलनी सी उत्तों डॉक्टर कदीर दे सदके जाइए जिन्हें धुआं कट्ठा करके बंदा बनाता जी पाकिस्तान च समुंदर किन्ने ने एक ते दरिया दरिया 5 ते टूटियां टूटियां ते गिणियां नहीं जांदियां तू फिर नहीं नांदा क्यों करो लामा आया के मुंडे च बो आंदी कोई लामा नहीं आया पाकिस्तान पाकिस्तान च पठान किन्ने ने बेबा ऐसे सिर्फ 2 पठानों नु जानदे भाई के यूनस शाह साहब ते सरफराज खान साहब बाकी साडा गल लगी कोई नहीं अरे वाह ए कर रहे जियो देख ले ने हां जी देख ले ये अपन भैया नु क्यों नहीं देखदा हां जी तू नसीब नसीब दा गाने सुनदा सुन लेना ते पियो दी क्यों नहीं सुनदा ए तू टांगे तो ले जने हां जी भाए ने ते सारा साडे मगर क्यों नहीं लेंदा हां बिस्ती यार माइया सुना है माइया सुना कोई अच्छा जी हां लो जी फिर तुम्हारी नजर है मेरी नजर ही के ना टूटदी पींगे बुलंदियां तो वाह ते ना बख्त ना माने हुंदे हां हमदर्द तबीब जे मिल जांदे ना जख्म पुराने हुंदे ते असा ना रुलदे विच गलियां ते साडे असल ठिकाने हुंदे इमदाद कदी भी ना रत रोंदा ना सजन सयाने हुंदे ना सजन सयाने हुंदे हाँ। ना मैं तुहाडे घर जांदा ना इन्ने न्याणे हुंदे यार जिहड़ी अजकल दी रन्ना दी यारी है हाँ। एदे बारे च की फरमाओगे मैं तो मशवरा ही दवां दवो कि छड्ड रन्ना दी यारी नूं इंज भैणा बचा लेगा ओए खून जिगर दा पी लैंदियां इत्थे हत्थी यार मरवा देंदियां बंदा क्या सत्या छड्ड भी दवे इत्थे फुल तवीज़ करा लैंदियां रन्ना होवन जे चंगी नसल दियां इत्थे डुबदा यार बचा लैंदियां